सत श्री अकाल जी, वी आर बैक अगेन विद ए न्यू वीडियो। सो एक बार फिर पहुंचे हैं जी नांदरा कार एक्सेसरीज ते मेरे नाल ने नांदरा वाजी। सत श्री अकाल सारे ना। सो अज तुहाडे लई थोड़ी हायर रेंज दे स्पीकर लैके आए हैं, तुहानू उही शोकेस करांगे ते तुहाडे सामने उही पए होए ने। सो इहदी तुहानू रिव्यू देवांगे छोटी जी, किहो जिहे स्पीकर है, किहो जिही इहनां दी साउंड क्वालिटी है। तो एक आ बड़ी इंट्रस्टिंग जी चीज़ है तुहाडे नाल, इह वी मैं जरूर शेयर करूँगा, काफ़ी वधिया क्वालिटी दी है। सो इहनू साइड ते रखदे होए तां सब तो पहलां आपां करदे हां जी JL तो स्टार्ट। जे किसी नूं नहीं पता JL ब्रांड दा तां तुसीं गूगल ते सर्च कर सकदे हो। इहनां दे काफ़ी वधिया क्वालिटी दे स्पीकर एंड सबवूफर आंदे आ, काफ़ी रिनाउंड ब्रांड हैगा इह। सो आ कुछ इहो जिहा इसदा वारंटी कार्ड निकलदा है, अंदरों दी 1 साल दी इहनां दी वारंटी आउंदी आ। सो स्पीकर दी तुसीं क्वालिटी चैक कर सकदे हो, इहनूं तुसीं कंपेयर नहीं कर सकदे सोनी एंड पायोनियर दे नाल, क्योंकि काफ़ी प्रीमियम स्टाफ है इहनां दा। सो क्वालिटी तुसीं देख सकते हो, बिल्ड क्वालिटी जिन्नी प्यारी लुक है इहनां दी, उस तों कई गुणा प्यारी इहनां दी साउंड है। सो हजे इह सब तों बेसिक सीरीज़ दे स्पीकर है, बट बेसिक होण दे बावजूद भी इहनां दी जिहड़ी आउटपुट निकलदी है उह काफ़ी प्रीमियम वाली निकलदी है। सो तुसीं पायोनीर दा हायर रेंज दी जिद्दां Z सीरीज़ आउंदी है, तुसीं उहनां नाल इहनां नूं कंपीट कर सकदे हो, कि तां इही सब तों वधिया साउंड इही बनाणगे पायोनीर दे अकॉर्डिंग, पायोनीर दे कॉम्पीटिटिव। सो आ इसका कुछ ट्विटर साइज है, काफ़ी प्रीमियम लुक आ जाती है इसकी, एंड सिल्क डोम ट्विटर है कंप्लीट। ये साइड पर रखते हैं। सो आदि क्रॉसओवर की डब्बी है। सो एक तो बड़े कॉम्पैक्ट है साइज़ है इन्हों का, ये 6 इंच के होने इन्हों। सो 6 इंच के काफ़ी वधिया आउटपुट मिल जाती है, तो काफ़ी वधिया रेट पर तुम्हें ये मिल भी जाने। सो जे कोई लवाना चाहता है तो तुम भाजी को आके मेरा ना लै सकते हैं, तो तुम्हें स्पैशल इसका डिस्काउंट भी मिल जूगा। सो देख सकते हो क्रॉसओवर भी। इनू भाजी कितनी RMS चाहिए होंगी है? ये तो फॉर्चूनर से कोई भी पाइनर के नाल भी लगा सकते हैं, बहुत अच्छी परफॉर्मेंस आएगा। ठीक है जी, एक केड़ा C1 है जी, ये सब तो स्टार्टिंग मॉडल है। तो इन्हों की थोड़े आइडिया दे दो कि तो स्टार्ट हो जाते हैं, कि 11,500 तक चल जाएगा ਇਹ ਵਾਲਾ। ਹਾਂਜੀ, ਇਸ ਤੋਂ ਜੇ ਹਾਇਰ ਮਾਡਲ ਵਾਣੇ ਕਿ ਨਹੀਂ, ਕੋਈ ਇਦਾਂ ਨਹੀਂ, ਕੋਈ 30+ ਤੱਕ ਹੀ ਜਾਂਦੇ ਆ। ਸੋ ਇਹਨਾਂ ਦੀ ਰੇਂਜ ਕਾਫੀ ਜ਼ਿਆਦਾ ਆਉਂਦੀ ਹੈ, ਤੁਸੀਂ ਜੇ ਕਿਸੇ ਨੇ ਅਪਰ ਮਾਡਲ ਵੀ ਲਵਾਉਣਾ ਹੈ ਤਾਂ ਤੁਸੀਂ ਮਾਡਲ ਭਾਈ ਨੂੰ ਦੱਸ ਕੇ ਆਰਡਰ ਦੇ ਸਕਦੇ ਹੋ ਥੋੜੀ ਪੇਮੈਂਟ ਕਰਕੇ। ਸੋ ਉਹ ਵੀ ਮਿਲ ਜਾਏਗਾ ਇੱਥੇ ਸਾਡੇ ਕੋਲ। ਬੇਸਿਕ ਸੀਰੀਜ਼ ਬੇਸਿਕ ਕਹਿਣ ਦੇ ਵਾਈਜ਼ ਇਹ ਬੇਸਿਕ ਹੈ, ਬਟ ਜੋ ਇਸਦੀ ਸਾਊਂਡ ਕੁਆਲਿਟੀ ਹੈ ਉਹ ਕਾਫੀ ਹੀ ਸੁਪਰਬ ਹੈ, ਜੇ ਇਹਨੂੰ ਤੁਸੀਂ ਬਾਕੀ ਮਾਡਲਸ ਦੇ ਨਾਲ ਕੰਪੇਅਰ ਕਰੋ ਤਾਂ। ਸੋ ਇਹਨੂੰ ਸਾਈਡ 'ਤੇ ਰੱਖਦੇ ਹਾਂ, ਇਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ ਡੈਥ ਬੌਂਸ ਦਾ। ਇਹ ਬੇਸਿਕਲੀ ਉਹਨਾਂ ਦੇ ਲਈ ਹੈ ਜੋ ਕਾਫੀ ਲਾਊਡ ਮਿਊਜ਼ਿਕ ਚਾਹੁੰਦੇ ਆ। ਸੋ ਇਹ ਚੀਜ਼ ਹੀ ਇਹਨਾਂ ਦੀ, ਇਸਦਾ ਲੈਵਲ ਹੀ ਅਲੱਗ ਹੈ, ਤੁਹਾਨੂੰ ਇੱਕ ਵਾਰੀ ਅਨਬੋਕਸਿੰਗ ਕਰਕੇ ਦਿਖਾ ਦਿੰਦੇ ਹਾਂ, ਤਾਂ ਤੁਹਾਨੂੰ ਸਟਿੱਕਰ ਮਿਲ ਜਾਂਦੇ ਆ, ਥੋੜ੍ਹਾ ਪੇਪਰ ਵਰਕ ਐਂਡ ਵਾਰੰਟੀ ਕਾਰਡ ਮਿਲ ਜਾਂਦਾ। ਸੋ ਆਹ ਇਸਦੀ ਮਿਡ ਬੈਸ ਹੈ, ਇਹਨੂੰ ਜਿਹੜੀ ਮਰਜ਼ੀ ਕਾਰ ਦੇ ਵਿੱਚ ਇੰਸਟਾਲ ਕਰ ਸਕਦੇ ਹੋ, ਬਟ ਜਿਸ ਕਿਸੇ ਨੇ ਵੀ ਕੋਈ ਹਾਇਰ ਸੈਟਅਪ ਲਗਾਉਣਾ ਹੈ ਤਾਂ ਉਸ ਲਈ ਇਸ ਤੋਂ ਵਧੀਆ ਚੀਜ਼ ਨਹੀਂ ਹੈ ਕੋਈ ਵੀ। ਸੋ ਕਾਫ਼ੀ ਜ਼ਿਆਦਾ ਸਟਰੋਂਗ ਹੈ, ਕਾਫ਼ੀ ਜ਼ਿਆਦਾ ਵੇਟ ਹੈ, ਅਰਾਊਂਡ 2-3 ਕਿਲੋ ਦਾ ਹੋਣਾ ਹੀ ਹੈ ਇਹ ਸਪੀਕਰ, ਇਹਨੂੰ ਮਿਡ ਬਾਸ ਆਪਾਂ ਕਹਿ ਦਿੰਦੇ ਹਾਂ। ਐਂਡ ਤੁਸੀਂ ਬਿਲਡ ਕੁਆਲਿਟੀ ਵੀ ਦੇਖ ਸਕਦੇ ਹੋ ਕਿੰਨੀ ਪ੍ਰੀਮੀਅਮ ਹੈ। ਸੋ ਇਹ ਵੀ ਪੂਰਾ ਪੇਪਰ ਕੌਨ ਦਾ ਇਸਦਾ ਮਟੀਰੀਅਲ ਹੈ ਸਾਰਾ। ਸੋ ਪੇਪਰ ਕੌਨ ਦਾ ਜੋ ਵੀ ਸਟੱਫ ਹੁੰਦਾ ਹੈ ਉਸਦੀ ਸਾਊਂਡ ਕਾਫ਼ੀ ਵਧੀਆ ਹੁੰਦੀ ਹੈ ਐਜ਼ ਕੰਪੇਅਰ ਟੂ ਜਿਹੜੇ ਦੂਸਰੇ ਆਉਂਦੇ ਆ, ਉਹਨਾਂ ਦੇ ਵਿੱਚ ਸਨਮਾਈਕਾ ਦਾ ਹੁੰਦਾ ਕਿ ਪਲਾਸਟਿਕ ਜਿਹੜਾ ਕੌਨ ਜਿਹੜਾ ਪੇਪਰ ਕੌਨ ਹੋਏਗਾ, ਕੋਈ ਫਾਈਬਰ ਗਲਾਸ ਆਉਂਦਾ ਆ, ਉਹਦੀ ਕੁਆਲਿਟੀ ਨਹੀਂ ਹੈ ਨਾ ਇੰਨੀ ਵਧੀਆ। ਪੇਪਰ ਕੌਨ ਦੀ ਕੁਆਲਿਟੀ ਬਹੁਤ ਅੱਛੀ ਹੈ, ਇਸਦੀ ਕੁਆਲਿਟੀ ਨਾਲ ਤਾਂ ਕੋਈ ਕੰਪਰੋਮਾਈਜ਼ ਹੈ ਹੀ ਨਹੀਂ ਹੈ, ਕਾਫ਼ੀ ਜ਼ਿਆਦਾ ਹੈਵੀ ਆ। ਸੋ ਭਾਅ ਜੀ ਕਿਹਨੂੰ ਰਿਕਮੈਂਡ ਕਰੂੰਗੇ ਇਹ ਵਾਲੇ ਲਗਾਉਣੇ ਹੁਣ? ਇਹ ਤਾਂ ਜੇ ਮਿਡ ਵਾਸਤੇ ਜਿਹੜੇ ਬਹੁਤ ਅੱਛਾ ਲਾਊਡ ਚਾਹੀਦਾ ਸੈਟਅਪ, ਇਹ ਨਾਲ ਬੁਲੇਟ ਟਵੀਟਰਸ ਲੱਗੂਗੇ, ਜਾਂ ਅਸੀਂ ਅਗਰ ਬੁਲੇਟ ਟਵੀਟਰਸ ਵਾਸਤੇ ਪੋਡ ਬਣਾਉਣੇ ਪੈਂਦੇ ਆ, ਹਾਂਜੀ, ਅਗਰ ਕਸਟਮਰ ਨਹੀਂ ਚਾਹੁੰਦਾ ਦੈਨ ਅਸੀਂ TS20 ਲਗਾ ਸਕਦੇ ਹਾਂ ਇਹਦੇ ਨਾਲ ਪਾਈਨਰ ਦੇ। ਠੀਕ ਹੈ, ਬਿਲਕੁਲ ਕੰਪੈਰੀਜ਼ਨ ਵਧੀਆ ਹੋ ਜਾਂਦਾ ਉਹਨਾਂ ਦਾ, ਕਾਫੀ ਜ਼ਿਆਦਾ ਲਾਊਡ ਦੇ ਸੈਟਅਪ ਦੇ ਵਿੱਚ ਲਈ ਕਾਫੀ ਅੱਛਾ ਦਾ। ਇਹਨੂੰ ਆਪਾਂ ਐਂਪ ਤੇ ਡਰਾਈਵ ਕਰਨਾ ਪਊਗਾ, ਐਂਪ ਤੇ ਹੀ ਡਰਾਈਵ ਹੋਏਗਾ, ਘੱਟੋ ਘੱਟ 90 ਜਾਂ 100 RMS ਚੈਨਲ ਪਰ ਹੋਵੇ। ਸੋ ਪਾਵਰ ਕੰਜ਼ਿਊਮਿੰਗ ਇਹਨਾਂ ਦੀ ਥੋੜ੍ਹੀ ਜ਼ਿਆਦਾ ਹੈ, ਬਟ ਜੋ ਇਸਦਾ ਰਿਜ਼ਲਟ ਆਏਗਾ ਉਹ ਪੂਰਾ ਅਲਟੀਮੇਟ ਹੋਏਗਾ, ਉਸਨੂੰ ਆਪਾਂ ਕੁਛ ਐਕਸਪਲੇਨ ਤਾਂ ਕਰ ਹੀ ਨਹੀਂ ਸਕਦੇ। ਸੋ ਤੀਸਰੇ ਨੰਬਰ 'ਤੇ ਸਾਊਂਡ ਕੁਆਲਿਟੀ ਦੀ ਗੱਲ ਕਰੀਏ ਤਾਂ ਮੋਰਲ ਬ੍ਰਾਂਡ ਕਾਫੀ ਅੱਜ ਕੱਲ੍ਹ ਅੱਗੇ ਆ ਰਿਹਾ ਹੈ। ਸੋ ਕਾਫੀ ਜਣਿਆਂ ਨੇ ਸੁਣਿਆ ਹੋਵੇਗਾ ਮੋਰਲ ਬ੍ਰਾਂਡ ਵੀ, ਇਹ ਇਜ਼ਰਾਈਲ ਦਾ ਬ੍ਰਾਂਡ ਹੈ ਬੇਸਿਕਲੀ, ਤੁਹਾਨੂੰ ਦੱਸ ਦਈਏ। ਐਂਡ ਆਹ ਇਸਦੀ ਬੇਸਿਕ ਸੀਰੀਜ਼ ਹੈ, ਅਤੇ ਆਹ ਥੋੜ੍ਹੀ ਇਸਦੀ ਪ੍ਰੀਮੀਅਮ ਸੀਰੀਜ਼ ਹੈ। ਸੋ ਇੱਕ ਵਾਰੀ ਤੁਸੀਂ ਇਹਨਾਂ ਦੀ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ, ਗ੍ਰਿਲ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਅਲਮੀਨੀਅਮ ਬ੍ਰਸ਼ ਫਿਨਿਸ਼ ਨਾਲ ਇਸ 'ਤੇ ਲਿਖਿਆ ਹੋਇਆ ਮੂਰਲ ਦਾ, ਕਾਫ਼ੀ ਵਧੀਆ ਇਸਦੀ ਜਾਲੀ ਵੀ ਆ। ਆਹ ਇਸਦਾ ਕੁਛ ਪੇਪਰ ਵਰਕ ਆ ਜਾਂਦਾ ਹੈ,
एंड स्पीकर की क्वालिटी तुसी चेक कर सकते हो। ये थोड़ा एसक्यू लैवल जो सैटअप होंगे उन्होंने यूज होंगे है। सो ये भी पूरा पेपर का ही इसका कोन है एंड पिछे इसका मॉडल लिखा हुआ। इस दी भी काफ़ी हायर सीरीज़ आती है एंड इतने भी मोरल की ब्रांडिंग हुई है। सो कुछ योजा इसका ट्विटर आता है, ये ट्विटर पॉड के बेसिकली अंदर ही आता है। ट्विटर का इसका खैर छोटा ही होता है, देख सकते हो पिछे इस भी ब्रांडिंग हुई है। सो आ कुछ इसका भी सिल्क डॉम पूरा ट्विटर आता है। सो ये भी काफ़ी वधिया लैवल के स्पीकर ने। सो कुछ योजा अमाउंट हो जाते हैं स्पीकर ये साड़ी कार के ये तुसी चाहे पिलर से माउंट भी कर सकते हो या जिथे ओवर बी एम के कनैक्शन होंगे वो नाल भी अमाउंट कर सकते हो। सो इन का रिजल्ट थोड़ा अलग लैवल का रहता है उन्होंने अकॉर्डिंग, खैर इस अकॉर्डिंग, क्योंकि ये भी साउंड क्वालिटी के आ जाते हैं एंड भी साउंड क्वालिटी के आ जाते हैं। इन्हों के भी हायर मॉडल्स 1-1 लाख तक वैरी करते हैं जोड़ा तुम मॉडल लगाओगे। एक बार इसका क्रॉस ओवर दिखा दियो। सो कुछ योजे इन्हों का क्रॉस ओवर है मोरल मैक्सीमो की इसकी ब्रांडिंग हुई है, मैक्सीमो मॉडल है। इस तो उपर भी कई मॉडल आते हैं, विट्रस आता है जोड़ा अराउंड आई थिंक 50,000 के एक टैंपू मॉडल भी आता, वह भी बहुत महंगा है। सो इदा इन्हों की ब्रांडिंग कुछ अलग ही लैवल की है इन्हों की, तुम इन्हों नॉर्मल कंपेयर नहीं कर सकते। किसी को नहीं पता तो तुम इन माड़ा नहीं कह सकते, तुम यह पहले मैं गल क्लीयर कर दवा, क्योंकि ये थोड़ा प्रीमियम स्टाफ आ जाता है। नॉर्मल जोड़े सोनी पायोनीर आते हैं उन्होंने आप नहीं कंपीट करते, तो आ इस तो थोड़ा एक लैवल थले वाला मॉडल है, बेसिकली बेसिक सीरीज ही ए वाली है ना भाजी, बेसिक है ए बेसिक है ए भाजी। किन्ने तो स्टार्ट हो जाते हैं मैक्सिमम थोड़ा 6,000 हो जाएगा आ वाला। हाँ जी, तो जो अल्ट्रा सीरीज हो जाएगी वो थोड़ी 13-14 तक चल जाएगा। ठीक है जी, सो माड़ा मोटा डिस्काउंट मिल जाएगा हो जाएगा। सो जे किसी ने लेने हो तो आगे तुम थोड़ा वधिया प्राइस से अवेलेबल हो जूगे, इदा की कोई दिक्कत नहीं है। सो एक स्पैशल चीज़ जी है तुम आह दिखानी सी। सो चलो एक बार पहला तुम वो दिखा दी है स्पीकर ही, ये बाद दिखाने आ की चीज़ है भाजी। अल्पाइन आर सीरीज बॉक्स काफ़ी व्डा है, बहुत प्रीमियम रेंज है। जी प्योर अल्पाइन है वो है, चाइना वाला अल्पाइन नहीं है, तुम्हें पहला दस दी है। ओरिजिनल जो अल्पाइन के प्रोडक्ट आते हैं तो वह चीज़ है, नहीं तो V12 अल्पाइन का ब्रांडिंग कर करके लोग कही जाने 2-4 चैनल बेचे वो चीज़ नहीं हैगी। इन्हों का तुम लैवल तुम देख सकते हो। सो पूरा ही प्रीमियम क्वालिटी की फिनिश आती है, लाया हुआ भी देखो कि सोहना लगेगा। सो इदा लगता है भाजी जिदा क्रिस्टल लगा हुए मिड बॉस रेंज है, लैमीनेटेड पेपर कोन है। ठीक है, कई पेपर कोन जिदा अजकल बारिश वाला मौसम है, हाँ जी सलाब जाते हैं, हाँ जी कोई कंप्लेट नहीं आएगी। ठीक है ठीक है ठीक है। सो क्वालिटी तुम देख ही सकते हो, इसकी भी लुक भी तुम देख सकते हो। आ की चीज़ है, एक पेस्टल लगा आई सर्किट लगा हुआ है। सो देख सकते हो इतने इसकी वायरिंग हो जाती है एंड मैगनेट छोटी होने के बावजूद भी इसकी जो साउंड क्वालिटी आती है काफ़ी वधिया आ जाती है। बेसिकली जिहड़ी यह मैगनेट आती है, सो इसको तुम जिदा गड्डियां आदि XUV जिन्हां दे बोर्ड दे विच जिन्हां दे पैनल दे विच माउंट होंदी है उन्हां लई बेस्ट स्पीकर है, क्योंकि नहीं तो उन्होंने ग्रिल के पिछे जिहड़ा डोर हुंदा है उहदे विच माउंट करना पैंदा है स्टील दे विच, जां जिदा डस्टर आती है उन्हां दे लई यह काफ़ी वधिया क्वालिटी का प्रोडक्ट है, क्योंकि लाइट वेट के होने के बावजूद भी इसकी साउंड क्वालिटी बहुत ही वधिया है। बाकी इहनूं तुसीं होर कार दे विच भी यूज़ कर सकते हो, रिस्पोंस वाइज काफ़ी अल्टीमेट रिस्पोंस है इसका। एक बार इसका मैं क्रॉस ओवर भी तुम्हें चेक करा देना। सो कुछ आह इस क्रॉस ओवर आते हैं, ये साइज़ जरूर इसका कॉम्पैक्ट है बट जो इसकी साउंड क्वालिटी आएगी वो काफ़ी प्रीमियम आएगी। सो क्रॉस ओवर भी तुम देख लिया, एक बार ट्विटर भाई कट के दिखा दियो। इन्हों की हैंडलिंग इतने लिखी हुई है, पावर हैंडलिंग 100 RMS एंड ये भी 100 RMS इन्हों चाहिए होंगी है। सो जिनी क्लीयर आ रहा है इन्हों दोगे उन्नी ज़्यादा वधिया साउंड यह बनाएंगे, उन्नी ज़्यादा वधिया साउंड प्रोड्यूस करेंगे। सो आ इसका सिल्क डॉम ही ट्विटर है। सो किन्नी रेंज च भाजी है, 15+ जाएगा 15+। सो काफ़ी महंगा प्रोडक्ट है, भी जर्मन का ब्रांड है जो किसी को नहीं पता, इनू वो वाला V12 नहीं कह सकते क्योंकि वह इंडिया वाले ने कॉपी किया है, ये ओरिजिनल अल्पाइन की सीरीज़ है। तुम इस बेशक गूगल पर भी सर्च करोगे, इन्हों की ऑफिशियल वैबसाइट पर भी देखोगे तो उस पर भी आ जाएगी ये सारा कुछ ही है। RS65C2 इसका मॉडल है, इसते RMS इसकी लिखी हुई है। सो एक जो लास्ट रह गया सगा सब तो वधिया चीज़ जी मैंने लगी वो तुहाडे नाल शेयर कर दिंदे आ, वो हैगा जी हाँ 4-चैनल एम्पलीफायर है। हाँ जी हाँ जी 4-चैनल है, तो हाथ दे विच आ जांदा पूरा, तुसीं देख सकदे हो। एक बार इहनूं कढ के दिखाना मैं, कितने वधिया
ਇਹਦੇ ਨਾਲ ਦੀ ਕਿਤੇ ਤੁਹਾਨੂੰ ਚੀਜ਼ ਦੇਖਣ ਨੂੰ ਨਹੀਂ ਮਿਲਣੀ। ਖਾਸ ਕਰਕੇ ਹੁਸ਼ਿਆਰਪੁਰ ਦੇ ਵਿੱਚ ਤਾਂ ਆਪਣੇ ਕੋਲ ਪਹਿਲਾਂ ਹੀ ਹੋਵਾਂਗੇ ਬਾਜੀ, ਹਾਂ ਹਾਂਜੀ ਫਸਟ ਹੀ ਆ ਹੁਸ਼ਿਆਰਪੁਰ 'ਚ, ਕਿਤੇ ਨਹੀਂ ਤੁਹਾਨੂੰ ਮਿਲਣਾ ਹੋਰ ਇਹ। ਮੇ ਬੀ ਜਲੰਧਰ ਦੇ ਵਿੱਚ ਜਲੰਧਰ ਵੀ ਨਹੀਂ ਹੈ, ਇੱਕ ਸਿਕੰਦ ਭਈਆ ਕੋਲ ਮਿਲੇਗਾ, ਹਾਂਜੀ ਇੱਕ ਐਸ ਕੇ ਮੋਟਰਸ ਕੋਲ ਮਿਲੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਕੁਆਲਿਟੀ ਹੈ, ਹੱਥ ਦੇ ਜਿੰਨਾ ਸਾਈਜ਼ ਆ ਇਸਦਾ, 4 ਚੈਨਲ ਐਂਪਲੀਫਾਇਰ ਹੈ ਐਂਡ ਇਸ ਦੀ ਪਾਵਰ ਦੀ ਗੱਲ ਕਰਾਂ ਤਾਂ 100 RMS ਦਾ ਹੈ। ਉਹ ਸਾਡੇ ਸਾਹਮਣੇ ਜਿੰਨੇ ਵੀ ਐਂਪਲੀਫਾਇਰ ਲੱਗੇ ਹੋਏ ਆ ਸਾਈਜ਼ ਇੱਕ ਵਾਰੀ ਤੁਸੀਂ ਦੇਖ ਲਓ ਇਹਨਾਂ ਦੇ ਬਾਕਸ, ਐਂਡ ਇਹ 80 RMS ਦੇ ਸਾਰੇ ਲੱਗੇ ਹੋਏ ਆ ਇਹ ਵਾਲੇ, ਆਹ ਸਾਰੇ ਜਿੰਨੇ ਵੀ ਤੁਸੀਂ ਦੇਖ ਸਕਦੇ ਹੋ, ਅਤੇ ਆਹ ਇੰਨਾ ਜਿਹਾ ਸਾਈਜ਼ ਵਾਲਾ 100 RMS ਦਾ। ਸੋ ਇਹੀ ਇੱਕ ਚੀਜ਼ ਜਿਹੜੀ ਹੈਗੀ ਹੈ ਯੂਨੀਕ ਬਣਾ ਦਿੰਦੀ ਹੈ ਇਸਨੂੰ, ਚਾਹੇ ਤੁਸੀਂ ਗੇਅਰ ਬੋਕਸ ਕੰਸੋਲ ਦੇ ਥੱਲੇ ਲਾ ਦਿਓ ਜੇ ਫੋਰਚੂਨਰ ਹੋਵੇ, ਜਾਂ ਉਸਦੇ ਡੈਸ਼ਬੋਰਡ ਦੇ ਅੰਦਰ ਫਿੱਟ ਕਰ ਦਿਓ। ਸੋ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ ਕਿ ਤੁਹਾਡੀ ਗੱਡੀ ਦੇ ਵਿੱਚ 4 ਚੈਨਲ ਐਂਪਲੀਫਾਇਰ, ਉਹ ਵੀ 100 RMS ਦਾ ਲੱਗਾ ਹੋਇਆ। ਸੋ ਬਹੁਤ ਹੀ ਬਿਹਤਰੀਨ ਚੀਜ਼ ਹੈ ਵਾਲੀ, ਸੋ ਪਿੱਛੇ ਤੁਸੀਂ ਦੇਖ ਸਕਦੇ ਹੋ। ਐਂਡ ਇੱਕ ਹੋਰ ਜਿਹੜੀ ਇਹਦੀ ਵਧੀਆ ਗੱਲ ਹੈ ਤਾਂ ਉਹ ਇਹ ਹੈ ਕਿ ਇਹ ਮੇਡ ਇਨ ਬ੍ਰਾਜ਼ੀਲ ਹੈ, ਸੋ ਤੁਸੀਂ ਇਸਦੀ ਦੇਖ ਵੀ ਸਕਦੇ ਹੋ। ਸਟੈਪ ਸੋਮ ਆਇਰਨ ਲਾਈਨ IR400.4 ਇਹ ਇਸਦਾ ਮਾਡਲ ਹੈ। 2 ਚੈਨਲ ਵੀ ਆਉਂਦਾ ਇਹਦੇ ਵਿੱਚ? ਨਹੀਂ 4 ਚੈਨਲ ਹੀ ਹੈ। ਇਹ ਡੀ ਕਲਾਸ ਐਂਪਲੀਫਾਇਰ ਹੈ ਨਾਲੇ। ਉਹ ਕੀ ਚੀਜ਼ ਹੁੰਦੀ ਹੈ? ਡੀ ਕਲਾਸ ਬੇਸਿਕਲੀ ਕੋਈ ਏਬੀ ਕਲਾਸ ਹੁੰਦਾ ਹੈ, ਕੋਈ ਸਟੂਡੀਓ ਐਂਪਲੀਫਾਇਰਸ ਹੁੰਦੇ ਆ। ਡੀ ਕਲਾਸ ਦਾ ਪ੍ਰੀਮੀਅਮ ਹੋਏਗਾ, ਥੋੜਾ ਇਹਦਾ ਸਰਕਟ ਬੋਰਡ ਬਹੁਤ ਲਾਈਟ ਹੁੰਦਾ ਹੈ। ਠੀਕ ਹੈ। ਸੋ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਕਿੰਨੀ ਛੋਟੀ ਹੈ। ਇਸ ਐਂਪਲੀਫਾਇਰ ਨਾਲ ਤੁਸੀਂ ਇਹਨਾਂ ਤੋਂ ਜਿਹੜਾ ਮਰਜ਼ੀ ਚਲਾ ਸਕਦੇ ਹੋ ਕੰਪੋਨੈਂਟ, ਕੋਈ ਦਿੱਕਤ ਨਹੀਂ ਆਏਗੀ। ਨਾਲੇ ਇਹ ਵੀ ਹੈ ਨਹੀਂ ਕਾ ਕੋਈ ਤੁਹਾਡੀ ਸਾਊਂਡ ਘੱਟ ਹੋਏਗੀ ਜਾਂ ਸਾਊਂਡ ਕੁਆਲਿਟੀ ਕੋਈ ਹੈ ਦਿੱਕਤ? ਨਹੀਂ ਕੋਈ ਇਸ਼ੂ ਨਹੀਂ, ਬਹੁਤ ਪਰਫੋਰਮੈਂਸ ਅੱਛੀ ਇਹਦੀ। ਸੋ ਇਹ ਚੀਜ਼ ਮੈਨੂੰ ਤੁਹਾਡੇ ਨਾਲ ਅੱਜ ਸ਼ੋ ਕੇਸ ਕਰਨੀ ਸੀਗੀ, ਇੰਨੀ ਕੰਪੈਕਟ ਚੀਜ਼, ਉਹ ਵੀ ਆਪਣੇ ਹੁਸ਼ਿਆਰਪੁਰ ਵਰਗੇ ਸ਼ਹਿਰ ਦੇ ਵਿੱਚ ਫਸਟ ਆਪਾਂ ਹੀ ਹੋਵਾਂਗੇ ਜਿਹੜੇ ਇਸ ਨਾਲ ਡੀਲ ਕਰ ਰਹੇ ਹਾਂ। ਇਸ ਦੀ ਵਾਰੰਟੀ ਕਿੰਨੀ ਹੈ ਬਾਜੀ? 1 ਸਾਲ ਦੀ ਹੈ ਪ੍ਰੋਪਰ। ਸੋ ਪ੍ਰੋਪਰ ਇਸ ਦੀ 1 ਸਾਲ ਦੀ ਵਾਰੰਟੀ ਆਉਂਦੀ ਹੈ। ਇਸ ਨਾਲ ਤੁਸੀਂ ਬੇਸ਼ੱਕ DD ਦੇ ਵੀ ਕੰਪੋਨੈਂਟ ਚਲਾ ਸਕਦੇ ਹੋ, ਆਹ ਵਾਲਾ ਮਰਕਰੀ ਵੀ ਚਲਾ ਸਕਦੇ ਹੋ, ਕੋਈ ਦਿੱਕਤ ਨਹੀਂ ਆਏਗੀ। ਟ੍ਰਬਲ ਫ੍ਰੀ ਸਾਊਂਡ ਇਸ ਨਾਲ ਆਏਗੀ, ਕੋਈ ਦਿੱਕਤ ਆਉਣ ਵਾਲੀ ਵੀ ਗੱਲ ਹੀ ਨਹੀਂ ਹੈਗੀ। ਸੋ ਕਿਸੇ ਨੇ ਲਵਾਉਣਾ ਹੋਵੇ ਤਾਂ ਇਹ ਵੀ ਲਗਵਾ ਸਕਦੇ ਹੋ, ਜੇ ਕਿਸੇ ਕਾਰ ਦੇ ਵਿੱਚ ਸਪੇਸ ਘੱਟ ਹੈ ਤਾਂ ਉਹਨਾਂ ਲਈ ਅਲਟੀਮੇਟ ਚੀਜ਼ ਹੈ ਇਹ ਵਾਲੀ, ਕਿਤੇ ਵੀ ਲੁਕਾ ਕੇ ਲਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈ। ਐਂਡ ਇਸ ਦੀ ਪ੍ਰਾਈਸ ਭਾਅ ਜੀ ਕਿੰਨੀ ਕੁ ਹੈ? ਅਰਾਊਂਡ 11-11,500 ਤੱਕ ਜਾਏਗੀ। ਠੀਕ ਹੈ, ਇਕੱਲਾ ਐਂਪਲੀਫਾਇਰ ਦੀ ਸਾਊਂਡ ਇੰਨੀ ਹੈ, ਪ੍ਰਾਈਸ ਇੰਨੀ ਹੈ। ਸੋ ਕੋਈ ਵੀ ਇਹਦੇ ਨਾਲ ਤੁਸੀਂ ਕੰਪੋਨੈਂਟ ਲਗਾਉਣਾ ਹੈ ਤਾਂ ਲਗਾ ਸਕਦੇ ਹੋ, ਉਸ ਦੀ ਪ੍ਰਾਈਸ ਅਲੱਗ ਹੋ ਕੇ ਅਰਾਊਂਡ ਤੁਹਾਡਾ 20-22,000 ਦੇ ਵਿੱਚ ਇੱਕ ਵਧੀਆ ਸੈਟਅਪ ਬਣ ਜਾਏਗਾ, ਸਪੀਕਰ ਅਤੇ ਉਹਦਾ ਓਨਲੀ ਐਂਪਲੀਫਾਇਰ ਦਾ। ਬਾਕੀ ਜੇ ਕਿਸੇ ਨੇ ਪਲੇਅਰ ਵੀ ਲਗਵਾਉਣੇ ਆ ਤਾਂ ਸਾਡੇ ਕੋਲ ਸੋਨੀ ਪਾਇਓਨੀਅਰ ਦੇ ਸਾਰੇ ਅਵੇਲੇਬਲ ਆ। ਆਹ ਸਾਡੇ ਕੋਲ ਸੋਨੀ ਦਾ ਐਂਡਰੋਇਡ ਪਿਆ ਹੋਇਆ ਹੈ ਪਲੇਅਰ, ਲੋ ਬੰਕ ਦਾ ਪਿਆ ਹੋਇਆ, ਜੇ ਬੇਸਿਕ ਦੇ ਵਿੱਚ ਆਉਣਾ ਤਾਂ ਅਨਪਲੱਗ ਦਾ ਪਿਆ ਹੋਇਆ, ਅਤੇ ਹੋਰ ਜਿਹੜਾ ਵੀ ਤੁਹਾਨੂੰ ਮਾਡਲ ਚਾਹੀਦਾ ਸਾਨੂੰ ਸਾਰੇ ਅਵੇਲੇਬਲ ਹੋ ਜੂਗੇ। ਬਲੂ ਪੰਕ ਦਾ ਸਾਡੇ ਕੋਲ ਆ ਪਿਆ ਹੋਇਆ ਐਂਡਰੋਇਡ। ਸੋ ਮੈਂ ਸੋਚਿਆ ਤੁਹਾਨੂੰ ਤਾਂ ਇੱਕ ਇਹ ਸ਼ੇਅਰ ਕਰਨੀ ਤਾਂ ਬਣਦੀ ਹੈ ਇੰਨੀ ਛੋਟੀ ਜੀ। ਇੱਕ ਜੇ 4x4 ਵਹੀਕਲਸ ਜਾਂ ਆਫ ਰੋਡ ਵਾਲਿਆਂ ਲਈ ਵੀ ਇੱਕ ਸਪੈਸ਼ਲ ਚੀਜ਼ ਆਈ ਹੋਈ ਹੈ, ਉਹ ਹੈਗੀਆਂ ਜੀ ਆਹ ਹੈਲਾ ਦੀਆਂ ਲਾਈਟਸ। ਇੱਕ ਵਾਰੀ ਭਾਅ ਜੀ ਆਹ ਵੀ ਓਪਨ ਕਰਕੇ ਸਾਡੀ ਇੱਥੇ ਰੱਖਿਓ ਬੋਕਸ। ਸੋ ਕਿਸੇ ਨੇ ਆਫ ਰੋਡਿੰਗ ਕਰਨੀ ਹੋਵੇ ਜਾਂ ਆਫ ਰੋਡਿੰਗ ਦੇ ਸ਼ੌਕੀਨ ਹੋ ਐਂਡ ਜਾਂ ਨਾਈਟ ਡਰਾਈਵਿੰਗ ਲਈ ਤੁਸੀਂ ਜਾਂਦੇ ਹੋ ਤਾਂ ਆਹ ਹੈਲਾ ਦੀਆਂ ਵੈਲਿਊ ਫੋਰ ਮਨੀ ਜਿਹੜੀਆਂ ਲਾਈਟਸ ਮੈਂ ਕਹਿ ਸਕਦਾ ਆਈਆਂ ਹੈ। ਸੋ ਕੁਛ ਇਹੋ ਜੀ ਲਾਈਟ ਕਵਰ ਇਸ ਦੀਆਂ ਰਹਿੰਦੇ ਆ, ਇਹ ਨਾਲ ਹੀ ਇਹਦੇ ਆਉਂਦੇ ਆ ਲਾਈਟ ਕਵਰ ਓਰੀਜਨਲ ਹੈਲਾ ਦੀ, ਐਂਡ ਇਸ 'ਤੇ ਕੁਛ ਇਸਦੀ ਵਾਇਰਿੰਗ ਬਾਰੇ ਦੱਸਿਆ ਹੁੰਦਾ ਹੈ। ਸੋ ਆਹ ਲਾਈਟ ਹੈ, ਇਸਦੀ ਜੋ ਕੁਆਲਿਟੀ ਹੈ ਲਾਈਟ ਦੀ, ਇਸਦਾ ਜੋ ਰਿਸਪੋਂਸ ਹੈ ਉਹ ਮੈਂ ਐਕਸਪਲੇਨ ਨਹੀਂ ਕਰ ਸਕਦਾ। ਤੁਸੀਂ ਇੱਕ ਵਾਰੀ ਇੱਥੇ ਆਓ, ਇਹਨੂੰ ਚਲਾ ਕੇ ਦੇਖੋ ਆਪਣੀ ਕਾਰ ਦੇ ਨਾਲ, ਫਿਰ ਤੁਸੀਂ ਇੰਸਟਾਲ ਕਰਾਇਓ ਬੇਸ਼ੱਕ, ਬਟ ਜੋ ਇਸਦਾ ਲਾਈਟ ਦਾ ਰਿਸਪੋਂਸ ਹੈ ਉਹ ਅਲਟੀਮੇਟ ਹੈ ਪੂਰਾ ਹੀ। ਇਹਨੂੰ ਆਪਾਂ ਸਰਚ ਲਾਈਟ ਵਾਂਗੂ ਵੀ ਯੂਜ਼ ਕਰ ਸਕਦੇ ਹਾਂ, ਇਹਨੂੰ ਆਪਾਂ ਫਰੰਟ 'ਤੇ ਵੀ ਇਹਨੂੰ ਹੈਂਗ ਕਰ ਸਕਦੇ ਹਾਂ। ਸੋ ਜਿੱਦਾਂ ਤੁਹਾਨੂੰ ਚੰਗਾ ਲੱਗੇ ਤੁਸੀਂ ਉੱਦਾਂ ਇਹਨੂੰ ਇੰਸਟਾਲ ਕਰ ਸਕਦੇ ਹੋ। ਇਸ ਦੇ ਨਾਲ ਪ੍ਰੋਪਰ ਹਿੰਜਿਸ ਆਉਂਦੀਆਂ ਥੱਲੇ, ਉਹ ਲਗਾ ਕੇ ਤੁਹਾਡੀ ਗੱਡੀ 'ਤੇ ਮਾਊਂਟ ਹੋ ਜਾਂਦੀ ਹੈ। ਸੋ ਅੱਗੇ ਤਾਂ ਹੁੰਦਾ ਸੀਗਾ ਬਾਈ ਪ੍ਰੀਮੀਅਮ ਬੈਂਡ ਲਾਈਟ ਫੋਰਸ, ਹੈ ਨਾ? ਹਾਂਜੀ ਲਾਈਟ ਫੋਰਸ। ਸੋ ਉਹਨਾਂ ਦੀ ਲਾਈਟ ਫੋਰਸ ਵੀ ਵਧੀਆ ਸੀਗਾ, ਹੈਲਾ ਦੋਨੋਂ ਹੋਈ। ਲਾਈਟ ਫੋਰਸ ਦੀ ਉਹਦਾ ਗੱਲ ਕਰੀਏ ਤਾਂ 18,000 ਤੋਂ ਉੱਪਰ ਸਟਾਰਟ ਹੁੰਦੀ ਹੈ, 18 ਤੋਂ ਸਟਾਰਟ ਹੁੰਦੀਆਂ ਹੈ ਜਿਹੜੀ ਆਹ ਵਾਲੀ ਸੀਰੀਜ਼ ਹੈ। ਇਹ ਤੁਹਾਡੀ ਅਰਾਊਂਡ ਕਿੰਨੇ ਦੀ ਸ਼ੁਰੂ ਹੁੰਦੀ ਹੈ? 12,000 ਤੱਕ ਹੋ ਜਾਏਗੀ। ਸੋ 12,000 ਦੇ ਵਿੱਚ ਦੋ ਲਾਈਟਾਂ ਵਿਦ ਫਿਟਿੰਗ ਹੋ ਜੂ, ਵਿਦ ਫਿਟਿੰਗ ਹੈ? ਹਾਂਜੀ ਹਾਂਜੀ। ਸੋ ਵਿਦ ਫਿਟਿੰਗ ਤੁਹਾਡੇ ਲਾਈਟਾਂ ਇਹ ਮਾਊਂਟ ਹੋ ਜਾਣਗੀਆਂ 12,000 ਦੇ ਵਿੱਚ। ਇਹਨਾਂ ਦੀ ਵਾਰੰਟੀ ਗਰੰਟੀ 1 ਸਾਲ ਦੀ? 1 ਸਾਲ ਦੀ ਗਰੰਟੀ ਰਹਿੰਦੀ ਹੈ ਇਹਨਾਂ ਦੀ। ਸੋ ਵਾਈਟ ਲਾਈਟ ਹੈ? ਹਾਂ ਪਿਓਰ ਵਾਈਟ, 6,000 ਕੈਲਵਿਨ ਦੀ ਹੈ। ਠੀਕ, ਇੱਥੇ ਮੈਂਸ਼ਨ ਵੀ ਕੀਤਾ ਹੋਏਗਾ ਕਿ ਤੁਹਾਨੂੰ ਬੋਸ ਫਿਟਿੰਗ ਵੀ ਚੈੱਕ ਕਰਾ ਦੇਣਾ। ਸੋ ਕੁਛ ਇਹੋ ਜਿਹਾ ਇਸਦਾ ਬੋਕਸ ਰਹਿੰਦਾ ਹੈ, ਮਾਡਲ ਨੰਬਰ ਤੁਸੀਂ ਦੇਖ ਸਕਦੇ ਹੋ ਉਸ 'ਤੇ ਲਿਖਿਆ ਹੋਊਗਾ। ਕੈਲਵਿਨ ਦੀ ਗੱਲ ਕਰੀਏ ਤਾਂ ਆਹ ਇਸਦੀ ਕੈਲਵਿਨ ਲਿਖੀ ਹੋਈ ਹੈ, 20 ਵਾਟ ਦੀ LED ਹੈ, 6,000 ਕੈਲਵਿਨ ਦੀ ਹੈ। ਸੋ ਇਹਦੇ ਵਿੱਚ ਹੋਰ ਵੀ ਮਾਡਲ ਆਉਂਦੇ ਆ, ਹੁਣ ਹੌਲੀ ਹੌਲੀ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਜਿਉਂ ਜਿਉਂ ਸਾਡੇ ਕੋਲ ਆਉਂਦੇ ਰਹਿੰਦੇ ਮਾਡਲ ਉਹ। ਸੋ
ਸਪੈਸ਼ਲੀ ਫੋਰਚੂਨਰ ਜਾਂ ਥਾਰ ਜਾਂ ਜਿਪਸੀ ਵਾਲਿਆਂ ਲਈ ਇਹ ਸਪੈਸ਼ਲ ਚੀਜ਼ ਮੰਗਵਾਈ ਸੀਗੀ। ਸੋ ਜੇ ਕਿਤੇ ਫਿੱਟ ਕੀਤੀ ਹੈ ਤੁਹਾਨੂੰ ਇਹਦੀ ਵੀ ਰਿਸਪੋਂਸ ਵੀ ਚੈੱਕ ਕਰਾ ਲਾਂਗੇ। ਉੱਦਾਂ ਕਿਸੇ ਨੇ ਵੀ ਕੋਈ ਵੀ ਪ੍ਰੋਡਕਟ ਆ ਕੇ ਦੇਖਣਾ ਹੋਵੇ ਜਦੋਂ ਮਰਜ਼ੀ ਆ ਕੇ ਤੁਸੀਂ ਦੇਖ ਸਕਦੇ ਹੋ, ਜਿੱਦਾਂ ਤੁਹਾਡਾ ਮਨ ਬਣੇ ਤੁਸੀਂ ਉੱਦਾਂ ਦਾ ਪ੍ਰੋਡਕਟ ਲਵਾ ਸਕਦੇ ਹੋ। ਬਾਕੀ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਇੱਕ ਵਾਰੀ ਦੁਬਾਰਾ ਸ਼ੋਪ ਸ਼ੋ ਕੇਸ ਕਰਾ ਦਿੰਦਾ। ਸੋ ਉਹ ਥੋੜ੍ਹੀਆਂ ਉੱਪਰ ਡੈਂਪਿੰਗ ਹੋਈਆਂ ਹੋਈਆਂ, ਇੱਦਾਂ ਦਾ ਕੁਛ ਸੈਟਅਪ ਸਾਡੇ ਕੋਲ ਪਏ ਹੋਏ ਆ ਫਿਲਹਾਲ ਦੀ ਘੜੀ। ਰੌਕਫੋਰਡ ਦਾ P2 ਵੂਫਰ ਪਿਆ ਹੋਇਆ, ਸੀਟ ਕਵਰ ਵੀ ਸਾਰੀ ਵਰਾਇਟੀ ਅਵੇਲੇਬਲ ਹੈ। ਅਸੈਸਰੀਜ਼ ਦੀ ਗੱਲ ਕਰੀਏ ਤਾਂ ਟਰਟਲ ਦੀਆਂ ਸਾਡੇ ਕੋਲ ਸਾਰੀਆਂ ਬੈਗਸ ਅਵੇਲੇਬਲ ਹੈ। ਸੋ ਕਿਸੇ ਨੇ ਵੀ ਕੋਈ ਵੀ ਪ੍ਰੋਡਕਟ ਦੀ ਕੁਆਰੀ ਆਏ ਤਾਂ ਤੁਸੀਂ ਭਾਈ ਨੂੰ ਕੰਟੈਕਟ ਕਰ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਭਾਈ ਦਾ ਨੰਬਰ ਮਿਲ ਜੂਗਾ। ਬਾਕੀ ਵੀਡੀਓ ਕਿਹੋ ਜਿਹੀ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਪ੍ਰੋਡਕਟ ਦੀ ਕੋਈ ਵੀ ਕੁਆਰੀ ਲੈਣੀ ਹੋਵੇ, ਸਾਊਂਡ ਚੈੱਕ ਕਰਨੀ ਹੋਵੇ ਤਾਂ ਤੁਸੀਂ ਆ ਕੇ ਇੱਥੇ ਆਪਣੀ ਤਸੱਲੀ ਕਰਕੇ ਫਿੱਟ ਕਰਾ ਸਕਦੇ ਹੋ, ਇੱਦਾਂ ਦੀ ਕੋਈ ਦਿੱਕਤ ਨਹੀਂ ਆਏਗੀ। ਸੋ ਮਿਲਦੇ ਹਾਂ ਜਲਦੀ, ਚੰਗਾ ਜੀ, ਸਤਿ ਸ਼੍ਰੀ ਅਕਾਲ।